वाहेगुरु जी आओ जकारे लांदे आओ जी हाँ जी मेरा नाम जगीर सिंह जी वाहेगुरु जी खालसा वाहेगुरू फतेह जी मैं लुधियाने तो आई बहुत वधिया मैं कहना कोई अंत नहीं बयान नहीं मैं कहना जी बहुत वधिया पाकिस्तान ने इन्नी देखभाल करी है साडी भी बहुत वधिया महाराज दी बाबे नानक दी कृपा रही है बहुत वधिया सफर रहा जी बहुत मैं कहना जी प्यार ने हद ही तोड़ती इन्नी सिक्योरिटी नाल सी इन्ना सत्कार करिया इन्ना खाना पीना मैं कहना जी बड़ी कृपा हुई प्रबंध पूरे प्रबंध जो है एक बंद बजुर्ग से 70-80 साल का डेथ हुई असि सारे जी ननकाणा साहब पंजा साहब करतारपुर साहब लाहौर बहुत वधिया देखभाल करी है जी आया कहा बहुत वधिया करे अज तक बॉर्डर खोल दिता जाए अस अरदास करते हैं बाबे नानक उधरों कोई निशानी लैके आए बैग च बंद ने जी अज कपड़े लेंदे प्रसाद लिया बस हाँ जी स्वर्ण सिंह कि जगह मैं अमृतसर तो इतने छठ मैं कहते बहुत सुकून मिले उन्होंने लोगों ने बहुत सत्कार दिता थान थान के फोटो लैन उन्होंने सिक्योरिटी वाले भी इतों तक फोटो लै रहे हैं सिक्योरिटी बहुत उन्होंने ट्रांसपोर्ट का प्रबंध तो इन्ना वधिया भी मैं बयान नहीं कर सकता जी बस इतों बुक होगी वह सीट नंबर उ बस दस दिन उ घुमा आप अपनी सीट पर बैठो अपनी बस से बैठो नंबर अलाट हो बस कोई मुश्किल ही नहीं काफी ठेस पहुंचती जी उन्होंने मन में पुछ के वेखो जिन्होंने आस की दर्शन करिए गुरु साहब के दर्शन जाइए तो सरकार भी कहते 50% वध कट दते पहली बार करके बहुत वधिया लगे ठीक है माहौल वह लोग बहुत सत्कार करते बहुत प्यार करते कोई नफरत वाला बंदा नहीं मिले नहीं सिंधी जाते उन्होंने बोली बोली उन्हें समझ नहीं आती वैसे भी गलबात करते ठीक ने भी वह भी कहते ठीक वह भी खुश होंगे वे हाँ जी वाहेगुरु जी का खालसा वाहेगुरु जी की फतेह सतगुरों ने महान कृपा की गुरु नानक देव पातशाह जी दे 554वां सालाना गुरप्रका जरा प्रकाश पुरब गुरपुरब न मना होया श्रोमणी गुरद्वारा प्रबंधक कमेटी के विशेष उपराले सदका जो भारत तो पाकिस्तान विखे वख-वख गुरतामां के दर्शन करने वास्ते जथे गए सन अज वो जथे जड़े ने वापस भारत विखे पहुँचे ने सो उधर का प्रबंध भी बड़ा वधिया सी इधर का साड़ी सरकार का प्रबंध भी बहुत वधिया बहुत आदर सत्कार मान सन्मान मिलिया जी समूह पांच प्यारे साहबान श्री अकाल तख्त साहब जो उन्होंने अगवाई की है जी अदे नाल खुशविंदर सिंह पाटिया पार्टी लीडर साहबान मलकीत सिंह बहड़वाल डिप्टी पार्टी लीडर सन तो होर भी बहुत सारे पतवंते सज्जन जेडे सन उधर गुरुधामां दर्शन वास्ते गए तो अज बहुत जी सुरक्षित सिक्योरिटी के नाल इधर वापस आ गए हैं सो सारे भाई गुरु नानक देव पातशाह जी दे प्रकाश पुरब दी बेअंत बेअंत वधाइया वाहेगुरु जी का खालसा नहीं जी ए साढ़े जितने भी जत्थे गए सी साड़ी तो अमृत संचार की ड्यूटी सी तकरीबन 128 प्राणियों ने अमृत छकिया उत्थे गुरु के जहाज से चढ़े ने ते ड्यूटी करके ते अपने सिंह उत्थे कमरे दे विच रहिंदे सी कोई बाहर एडा ज्यादा नहीं मिलदा लगदा जी लांगा पक्का खोल देना चाहिदा तां जो विछड़े गुरधामां दे दर्शन लैंदा पंजाब चढ़दा पंजाब दोनों इक हां जी चाहिदा वेखो ये तो हर एक गुरसिख की अरदास है जिन्हां गुरुद्वारिआं गुरधामां नूं पंथ तों विछोड़िआ गया खुले दर्शन सेवा संभाल दा दान खालसा जी नूं बख्शो तो हर एक सिख की मन की अरदास है गुरु पातशाह कृपा कर जी ओके मेरा नाम गुरपाल सिंह है जी असी डब वाली तो डिस्ट्रिक्ट सिरसा हरियाणा तो हैं
ਅਸੀਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ 554 ਦਿਨ ਤੇ ਜਨਮ ਦਿਨ ਦੇ ਮਨਾਉਣ ਦੀ ਖੁਸ਼ੀ ਦੇ ਵਿੱਚ ਨਨਕਾਣਾ ਸਾਹਿਬ ਗਈ ਸੰਗਤ ਜੋ ਕਿ 25 ਤਰੀਕ ਨੂੰ ਵੀਜ਼ਾ ਲੱਗਿਆ ਸੀਗਾ ਸੰਗਤ ਦਾ 2500 ਆਦਮੀ ਸੰਗਤ ਦਾ ਸੀਗਾ ਅਤੇ 25 ਤਰੀਕ ਨੂੰ ਇੱਥੋਂ ਗਈ ਸੀ ਵਾਹਗਾ ਬਾਰਡਰ ਥਾਈ ਦੀ ਅਤੇ ਅੱਜ ਅਸੀਂ ਯਾਤਰਾ ਕਰਕੇ ਸਾਰੇ ਧਾਮਾਂ ਦੀ ਨਨਕਾਣਾ ਸਾਹਿਬ ਤੋਂ ਪੰਜਾਬ ਸਾਹਿਬ ਤੋਂ ਕਰਤਾਰਪੁਰ ਸਾਹਿਬ ਇਸ ਤੋਂ ਲਾਹੌਰ ਤੋਂ ਵਾਪਸੀ ਹੁਣ ਅਸੀਂ ਵਾਹਗਾ ਬਾਰਡਰ ਥਾਈ ਅਸੀਂ ਇੰਡੀਆ ਆਏ ਹਾਂ ਅਤੇ ਬਹੁਤ ਵਧੀਆ ਰਹੀ ਯਾਤਰਾ ਸਭ ਯਾਤਰੀਆਂ ਦੀ ਚੜ੍ਹਦੀ ਕਲਾ 'ਚ ਰਹੀ। ਪਹਿਲੀ ਵਾਰ ਗਏ ਜੀ? ਹਾਂ ਸਰ ਜੀ, ਪਹਿਲੀ ਵਾਰ ਲੱਗਾ ਜੀ। ਕਿਸ ਤਰ੍ਹਾਂ ਦਾ ਮਾਹੌਲ ਆ ਜੀ ਪਾਕਿਸਤਾਨ ਦੇ ਵਿੱਚ ਸਿੱਖ ਕਮਿਊਨਿਟੀ ਨੂੰ ਲੈ ਕੇ? ਨਹੀਂ ਜੀ, ਮਾਹੌਲ ਬਹੁਤ ਵਧੀਆ ਮਾਹੌਲ ਆ ਜੀ। ਜੋ ਆਪਣੇ ਇੱਥੇ ਮੀਡੀਆ ਥਾਈ ਜਾਂ ਹੋਰ ਆਪਣੇ ਇਹਨਾਂ ਨਫ਼ਰਤ ਫਲਾਈ ਜਾਂਦੇ ਉਹ ਜੀ ਗੱਲ ਨਹੀਂ, ਜਾਣ ਵਾਲੀ ਬਹੁਤ ਵਧੀਆ ਸਵਾਗਤ ਕੀਤਾ ਅਤੇ ਉੱਥੋਂ ਦੀ ਹਕੂਮਤ ਨੇ ਬਹੁਤ ਵਧੀਆ ਨਾਲ 10,000 ਤੋਂ ਵੱਧ ਆਰਮੀ ਸਾਡੇ ਨਾਲ ਰਹੀ ਹੈ। ਹਰ ਇੱਕ ਥਾਂ ਦੇ ਸਾਡੇ ਨਾਲ ਕਰਮਚਾਰੀ ਹੁੰਦੇ ਸੀ, ਕਿਸੇ ਤਰ੍ਹਾਂ ਸਾਨੂੰ ਕੋਈ ਵੀ ਦਿੱਕਤ ਨਹੀਂ ਆਈ, ਬਹੁਤ ਵਧੀਆ ਰਹੇ ਹਾਂ। ਹਰ ਇੱਕ ਥਾਂ ਜੇ ਕੋਈ ਯਾਤਰੀ ਬਿਮਾਰ ਹੁੰਦਾ ਸੀ ਤਾਂ ਤੁਰੰਤ ਉੱਥੇ ਡਾਕਟਰ ਬੱਸ ਵਿੱਚ ਪਹੁੰਚਦਾ ਸੀ, ਉਹਦਾ ਇਲਾਜ ਕਰਦਾ ਸੀਗਾ। ਹਰ ਇੱਕ ਜਿੱਥੇ ਵੀ ਰੁਕਦੇ ਸੀ ਉੱਥੇ ਮੈਡੀਕਲ ਦੀ ਸੁਵਿਧਾ ਸੀ ਫ੍ਰੀ ਅਤੇ ਪੂਰਾ ਪ੍ਰਬੰਧ ਹਰ ਇੱਕ ਤਰ੍ਹਾਂ ਦਿੱਤਾ ਗਿਆ ਸਾਨੂੰ, ਕਿਸੇ ਤਰ੍ਹਾਂ ਕੋਈ ਵੀ ਦਿੱਕਤ ਨਹੀਂ ਲੱਗਦਾ। ਦੋਨਾਂ ਦੇਸ਼ਾਂ ਨੂੰ ਅਪੀਲ ਕਰਦੇ ਜੀ ਜਿਹੜਾ ਰਸਤਾ ਖੋਲ ਦੇਣਾ ਕਿਤੇ ਲਾਂਘਾ? ਅੱਜ ਤਾਂ ਇਹ ਵੀ ਉੱਥੇ ਮੀਡੀਆ ਨੂੰ ਆਖਿਆ ਜੀ, ਇਹੀ ਅਪੀਲ ਕਰਦੇ ਹਾਂ ਕਿ ਇਹ ਲਾਂਘਾ ਖੁੱਲਿਆ ਜਾਵੇ ਅਤੇ ਅਸੀਂ ਵੱਧ ਤੋਂ ਵੱਧ ਟਰਾਲੀਆਂ ਭਰ ਭਰ ਕੇ ਨਨਕਾਣਾ ਸਾਹਿਬ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾ ਕੇ ਉੱਥੇ ਜਾ ਕੇ ਅਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਲਾਂਘਾ ਖੁੱਲ੍ਹੇ ਅਤੇ ਪੰਜਾਬ ਦੀ ਸੰਗਤ ਹੈ ਜੋ ਉੱਥੋਂ ਜ਼ਿਆਦਾਤਰ ਆਪਣਾ ਇਤਿਹਾਸ ਲਾਹੌਰ ਨਾਲ ਜੁੜਿਆ ਹੈ, ਜੋ ਗੁਜਰਾਂ ਰਣਜੀਤ ਸਿੰਘ ਨੇ ਆਪਣੇ 40 ਸਾਲ ਉੱਥੇ ਰਾਜ ਕੀਤਾ ਹੈ ਲਾਹੌਰ ਦੇ ਵਿੱਚ, ਉੱਥੋਂ ਦੀ ਅਵਾਮ ਵੀ ਮੰਨਦੀ ਹੈ ਕਿ ਇਹ ਲਾਹੌਰ ਤੁਹਾਡਾ ਹੀ ਹੈ ਕਿ ਇਹ ਜਿਹਾ ਲਾਹੌਰ ਤੁਹਾਡਾ ਹੀ ਹੈ ਅਤੇ ਬਹੁਤ ਵਧੀਆ ਉੱਥੇ ਪ੍ਰਬੰਧ ਹੈ ਅਤੇ ਸਿੱਖ ਇਤਿਹਾਸ ਬਹੁਤ ਜ਼ਿਆਦਾ ਆਪਣੀਆਂ ਸਿੱਖ ਇਤਿਹਾਸ ਦੀਆਂ ਉੱਥੇ ਯਾਦਾਂ ਜੁੜੀਆਂ ਹੋਈਆਂ ਜੀ। ਪਹਿਲਾਂ ਗਏ ਕਿ ਪਰਿਵਾਰ ਨਾਲ ਗਏ? ਨਹੀਂ, ਮੇਰੇ ਪਰਿਵਾਰ ਨਾਲ ਗਏ ਸੀ ਅਤੇ ਮੇਰੇ ਘਰੋਂ ਸੀਗੇ, ਬਾਕੀ ਜੱਥਾ ਸੀਗਾ ਜੀ। ਅਤੇ ਕਿਸ ਤਰ੍ਹਾਂ ਦਾ ਮਨ ਨੂੰ ਮਹਿਸੂਸ ਹੋਇਆ? ਬਹੁਤ ਜ਼ਿਆਦਾ ਖੁਸ਼ੀ ਹੋਈ ਸਾਇੰਸ ਜੀ, ਜਦੋਂ ਆਪਾਂ ਪਹਿਲਾਂ ਤੋਂ ਅਰਦਾਸਾਂ ਸੁਣਦੇ ਆਏ ਜੀ, ਨਨਕਾਣਾ ਸਾਹਿਬ ਦੇ ਦਰਸ਼ਨ ਸੁਨਾ ਜੋ ਸਾਡੀਆਂ ਅਰਦਾਸਾਂ 'ਚ ਬਚਪਨ ਤੋਂ ਜਗ੍ਹਾ ਸੁਣਦੇ ਆਏ ਹਾਂ, ਸ਼ਹੀਦੀਆਂ ਜਗ੍ਹਾ ਦੇਖੀਆਂ ਸੀ, ਗੁਰੂ ਅਰਜਨ ਦੇਵ ਸ਼ਹੀਦੀ ਸਥਾਨ ਦੇਖੇ, ਸਿੰਘ ਸਿੰਘ ਨੇ ਜੋ ਸ਼ਹੀਦੀ ਹੋਏ ਸੀ ਗਲਾਂ ਟੁੱਟੇ ਪਾਇਆ, ਉਹ ਜਗ੍ਹਾ ਜੋ ਬਚਪਨ ਤੋਂ ਗੱਲਾਂ ਸੁਣਦੇ ਆਏ ਹਾਂ, ਅੱਜ ਉਸ ਗੱਲਾਂ ਅਸੀਂ ਹਕੀਕਤ ਵਿੱਚ ਦੇਖ ਕੇ ਮਨ ਬਹੁਤ ਖੁਸ਼ ਹੋਇਆ, ਅਸੀਂ ਉਹ ਜਗ੍ਹਾ ਦਰਸ਼ਨ ਕੀਤੇ। ਹਾਂਜੀ, ਹਾਂ ਇੱਕ ਸ਼ਰਧਾਲੂ ਜੀ ਉਹਨਾਂ ਕਿਉਂ ਰਾਤ ਨੂੰ ਉੱਥੇ ਆਪਣੇ ਲਾਹੌਰ ਦੇ ਵਿੱਚ ਕੋਈ ਤਬੀਅਤ ਖਰਾਬ ਸੀ, ਇੱਕ ਸ਼ਰਧਾਲੂ ਦੇ ਵਿੱਚੋਂ ਡੈਥ ਹੋਈ, ਚੋਰੀ ਚਾਰੀ ਵਗੈਰਾ ਵੀ ਹੋਈ, ਲੁੱਟ ਵਗੈਰਾ ਚੋਰੀ ਜੀ? ਹਾਂ, ਬਾਕੀ ਨਾ ਸਿਰਫ ਖਾਨ ਸਕਿਉਰਟੀ ਸਾਡੇ ਨਾਲ ਹੁੰਦੀ ਸੀ ਇੱਕ ਲਾਹੌਰ ਦੇ ਵਿੱਚ, ਅਤੇ ਜੋ ਸੰਗਤ ਸੀਗੀ ਉਹ ਗਈ ਹੈ, ਉੱਥੇ 2-3 ਚੋਰੀਆਂ ਹੋਈਆਂ ਲਾਹੌਰ ਦੇ ਵਿੱਚ ਅਤੇ ਬਾਕੀ ਹੋਰ ਤਾਂ ਕੋਈ ਇਹੀ ਘਟਨਾ ਨਹੀਂ ਹੋਈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ 554ਵੇਂ ਗੁਰਪੁਰਬ ਦੇ ਸੰਬੰਧ ਵਿੱਚ ਜਥੇ ਦੇ ਨਾਲ 25 ਤਰੀਕ ਨੂੰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਦਾਰੇ ਕਰਨੀ ਜਥੇ ਨਾਲ ਗਏ ਸੀਗੇ, ਔਰ 25 ਤਰੀਕ ਨੂੰ ਅਸੀਂ ਨਨਕਾਣਾ ਸਾਹਿਬ ਉੱਥੇ ਗੁਰਦੁਆਰਾ ਪਹੁੰਚੇ ਸੀ, ਔਰ ਉਪਰੰਤ ਵੱਖ ਵੱਖ ਗੁਰਦੁਆਰਾ ਸਾਹਿਬਾਨ ਪੰਜਾਬ ਸਾਹਿਬ ਔਰ ਕਰਤਾਰਪੁਰ ਸਾਹਿਬ ਦੇ ਦਰਸ਼ਨਦਾਰੇ ਕਰਦੇ ਹੋਇਆਂ ਉਪਰੰਤ ਅਸੀਂ ਜਿਹੜਾ ਲਾਹੌਰ ਸਥਿਤ ਗੁਰਦੁਆਰਾ ਡੇਰਾ ਸਾਹਿਬ ਪਰਸੋਂ ਪਹੁੰਚੇ ਸੀ, ਉੱਥੇ 2 ਰਾਤਾਂ ਸਟੇਅ ਕਰਨ ਤੋਂ ਉਪਰੰਤ ਜਿਹੜਾ ਹੈ ਅੱਜ ਜਥਾ ਜਿਹੜਾ ਰਵਾਨਾ ਵਾਪਸੀ ਹੋਇਆ ਹੈ ਅਤੇ ਅੱਜ ਅਸੀਂ ਵਾਪਸ ਪਹੁੰਚੇ। 2500 ਦੇ ਕਰੀਬ ਲਗਭਗ ਜਥਾ ਸਾਡਾ ਗਿਆ ਸੀ, ਤਕਰੀਬਨ ਸਾਰੇ ਯਾਤਰੀ ਜਿਹੜੇ ਵਾਪਸ ਆਏ, ਉਹਨਾਂ ਵਿੱਚੋਂ ਕੁਝ ਯਾਤਰੀ ਜਿਹੜੇ ਪਤਾ ਲੱਗਿਆ ਕਿ 4 ਕੁ ਯਾਤਰੀ ਐਕਸਪਾਇਰ ਹੋ ਗਏ ਜਿਹਨਾਂ ਹਾਰਟ ਅਟੈਕ ਦੇ ਨਾਲ, ਅੱਜ ਇੱਕ ਸਵੇਰੇ ਵੀ ਉਹਨਾਂ 'ਚ ਬੀਬੀ ਵੀ ਹੋਈ ਸੀ, ਇਸ ਤੋਂ ਪਹਿਲਾਂ ਹੋਇਆ ਸੀ ਜੈਂਟਸ ਹਰਿਆਣੇ ਤੋਂ ਬਿਲੋਂਗ ਕਰਦਾ ਸੀ। ਹਾਂਜੀ, ਹਾਲਾਤ ਉੱਥੇ ਜੋ ਪੰਜਾਬ ਸਾਹਿਬ ਗਏ ਸੀ ਉੱਥੇ ਕੁਛ ਇਸ ਤਰ੍ਹਾਂ ਦਾ ਲੱਗਿਆ, ਉਹਨਾਂ ਨੂੰ ਗੁਰਦੁਆਰਾ ਸਾਹਿਬ ਬਾਹਰ ਜ਼ਿਆਦਾ ਨਹੀਂ ਜਾਂਦੇ, ਕਿੱਥੇ ਹਾਲਾਤ ਨਹੀਂ ਠੀਕ ਹੈਗੇ। ਬਾਕੀ ਗਲਤੀ ਹੋਈ ਸੀ, ਨਨਕਾਣਾ ਸਾਹਿਬ ਸਿੰਘ ਸਾਹਿਬ ਨੇ ਸਪੀਚ ਉਹ ਦਿੱਤੀ ਸੀ ਉਹਨਾਂ ਦੇ ਜੈਂਟ ਸੈਕਟਰੀ ਦੇ ਨਾਲ, ਵਕਫ ਬੋਰਡ ਦੇ ਨਾਲ ਗਲਤੀ ਤੋਂ ਮਿਨਿਸਟਰੀ ਵੀ ਆਏ ਸੀ ਉਹਨਾਂ ਦੇ ਧਾਰਮਿਕ ਮਾਮਲਿਆਂ ਦੇ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਸੰਬੰਧਿਤ ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਸਾਹਿਬਾਨ ਨੇ ਇਹਨਾਂ ਦੀ ਰੱਖ ਰਖਾਵ ਦੇ ਬਾਰੇ ਸਿੰਘ ਸਾਹਿਬ ਨੇ ਉਹਨਾਂ ਨੂੰ ਬੋਲਿਆ ਸੀ। ਮੇਰਾ ਨਾਮ ਅਰੁਣ ਮਾਲ ਹੈ ਜੀ, ਮੈਂ ਐਜ਼ ਏ ਪ੍ਰੋਟੋਕੋਲ ਅਟਾਰੀ ਬਾਰਡਰ 'ਤੇ ਪੋਸਟ ਹਾਂ। ਜਿਹੜਾ ਜਥਾ ਗਿਆ ਕਿੰਨੇ ਯਾਤਰੀਆਂ ਦਾ ਗਿਆ ਅਤੇ ਕਿੰਨੇ ਕਿੱਦਾਂ ਕਦੋਂ ਗਿਆ ਸੀ ਅਤੇ ਕਦੋਂ ਵਾਪਸ? 25 ਨਵੰਬਰ ਨੂੰ 2013 ਨੂੰ 23 ਨੂੰ 2447 ਸਿੱਖ ਸ਼ਰਧਾਲੂਆਂ ਦਾ ਜਥਾ ਭਾਰਤ ਤੋਂ ਪਾਕਿਸਤਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮਨਾਉਣ ਵਾਸਤੇ ਗਿਆ ਸੀਗਾ। ਇਹਨਾਂ ਕੋਲ 10 ਦਿਨ ਦਾ ਵੀਜ਼ਾ ਸੀਗਾ, ਜਿਹੜੇ ਕਿ ਅੱਜ 4 ਤਰੀਕ ਦਸੰਬਰ ਦੀ 4 ਤਰੀਕ ਨੂੰ ਪਾਕਿਸਤਾਨ ਦੇ ਅਲੱਗ ਅਲੱਗ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਉਪਰੰਤ ਜਿਹੜਾ ਜਥਾ ਅੱਜ ਵਾਪਸ ਆ ਰਿਹਾ। ਇੱਥੇ ਤੁਹਾਡੀ ਮੌਤ ਵੀ ਹੋਈ ਹੈ? ਹਾਂਜੀ, ਇੱਕ ਸ਼ਰਧਾਲੂ ਜਿਨ੍ਹਾਂ ਦੀ ਕੈਜੂਐਲਿਟੀ ਹੋ ਗਈ ਸੀ, ਜਿਹਦੀ ਡੈਡ ਬੋਡੀ ਕੱਲ੍ਹ ਵਾਪਸ ਆ ਚੁੱਕੀ ਸੀ, ਜੋ ਉਹਨਾਂ ਦੇ ਪੇਰੈਂਟਸ ਇੱਥੇ ਪਹੁੰਚ ਚੁੱਕੇ ਸੀ, ਉਹਨਾਂ ਦੇ ਸਪੁਰਦ ਕੀਤੀ ਗਈ ਸੀ।